ਆਹ ਲੋਕਡਾਊਨ ਹੋਣ ਦੇ ਨਾਲ ਨਾ ਇੱਕ ਚੀਜ਼ ਸਾਬਤ ਹੋ ਗਈ ਵੀ ਆਪਾਂ ਕੋਈ ਆਮ ਬੰਦੇ ਨਹੀਂ ਹੈਗੇ, ਕਿਸਾਨ। ਜੱਜਾਂ ਨੂੰ ਵੀ ਘਰੇ ਬਿਠਾਇਆ ਪਿਆ ਸਰਕਾਰ ਨੇ, ਤੇ ਆਪਾਂ ਨੂੰ ਮਨਜ਼ੂਰੀ ਦਿੱਤੀ ਹੈ ਵੀ ਖੇਤ ਜਾ ਸਕਦੇ ਹਾਂ। ਆਪਣਾ ਰੁਤਬਾ ਘੱਟ ਨਹੀਂ ਹੈਗਾ ਬਾਬਿਓ ਕਿਸੇ ਨਾਲੋਂ, ਤੇ ਸੰਗ ਨਾ ਮੰਨਿਆ ਕਰੋ, ਦੱਸਦੇ ਵੀ ਅਸੀਂ ਖੇਤੀ ਕਰਦੇ ਹਾਂ। ਪ੍ਰਾਊਡ ਫੀਲ ਕਰਿਆ ਕਰੋ, ਸਾਰੀ ਦੁਨੀਆ ਦਾ ਢਿੱਡ ਭਰਨ ਵਾਲੇ ਆ ਆਪਾਂ।